ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ 'ਤੇ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਏਰੋਕਸ ਯਾਮਾ 150 ਦੀ ਮੋਟਰ ਆ ਜੀ। ਤੇ ਜਦੋਂ ਸਟਾਰਟ ਹੁੰਦੀ ਹੈ ਇਹ ਫਿਲਟਰ ਦੇ ਵਿੱਚੋਂ ਆਵਾਜ਼ ਆਉਂਦੀ ਹੈ ਜੀ। ਅੱਜ ਆਪਣਾ ਦੀਪ ਮਕੈਨਿਕ ਕੋਲ ਲੈ ਆ ਕੇ ਆਏ ਸੀਗੇ ਤੇ ਆਪਣਾ ਬਾਈ ਚੈੱਕ ਕਰਦਾ ਹੁਣ ਕੀ ਨੁਕਸ ਨਿਕਲਦਾ, ਉਸ ਹਿਸਾਬ ਨਾਲ ਫਿਰ ਇਸ ਦਾ ਮਨੋਰੰਜਨ ਕਰਦੇ ਹਾਂ। ਬਾਈ ਤੇ ਖੱਬੇ ਹੱਥ ਨਾਲ ਖੋਲ ਦਿਓ ਜੀ ਨਾ। ਤੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਮਿਸਤਰੀ ਦਾ ਹੱਥ ਤੇਜ਼ ਆ ਜੀ, ਨੱਟਾਂ ਨੂੰ ਵਲੋਂ ਵਾਲਾ ਲੈ ਰਿਹਾ। ਤੇ ਮਿਸਤਰੀ ਸਾਹਿਬ ਆਪਣੇ ਸਿਰ ਤੇ ਕੀ ਲਵਾਇਆ ਹੋਇਆ ਜੀ? ਇਹ ਡਿਜ਼ਾਈਨ ਲਵਾਇਆ ਹੋਇਆ ਜੀ। ਬਹੁਤ ਰਹਿ ਰਿਹਾ ਕੰਮ ਦਾ। ਆਪਣੇ ਪੰਜਾਬ 'ਚ ਕੰਮ ਕਰਨ ਨਾਲੋਂ ਤੇ ਇੱਥੇ ਬਾਹਰ ਕੰਮ ਕਰਨ ਨਾਲ ਕੀ ਫਰਕ ਹੈ ਜੀ? ਮਾਹੌਲ ਖਰਾਬ ਹੈ ਜੀ, ਬੰਦਾ ਕਹਿੰਦਾ ਪੰਜਾਬ ਦਾ। ਉੱਥੇ ਕਹਿੰਦਾ ਚੈਨ ਕਸਾ ਕੇ ਬੰਦਾ 20 ਰੁਪਏ ਦੇਣ ਦਾ ਬਹਾਨਾ ਕਹਿੰਦਾ ਹੀ ਆਇਆ ਮੈਂ। ਇਹਨੇ ਪਹਿਲਾਂ ਪੈਸੇ ਲਏ, ਫਿਰ ਕਹਿੰਦਾ ਕੰਮ ਕਰਕੇ ਜੇ ਵੱਧ ਕੇ ਤੈਨੂੰ ਮੋੜ ਦਾਂਗਾ, ਜੇ ਕੱਟ ਲਏ ਫਿਰ ਹੋਰ ਲੈ ਕੇ ਫਿਰ ਜਾਣ ਦਾਂਗੇ। ਤੇ ਕੀ ਨੁਕਸ ਲੱਗ ਰਿਹਾ ਜੀ ਇਹ 'ਚ ਤੁਹਾਨੂੰ? ਤੇਲ ਲੀਕ ਹੋਇਆ ਕਹਿੰਦਾ ਸੀ, ਕੁਝ ਪਾਟ ਗਈ ਮੋਟਰ। ਇਹਦਾ ਸ਼ੋਕਰ ਵੀ ਦੇਖਣਾ ਜੀ, ਸ਼ੋਕਰ ਵੀ ਬਹੁਤ ਲੀਕ ਕਰਦਾ। ਕਮੈਂਟਾਂ ਵਿੱਚ ਇਸ ਦੇ ਮਾਲਕ ਤੇ ਲਾਹਨਤ ਪਾਣੀ ਨਾ ਭੁੱਲਿਓ। ਸਫਾਈ ਦਾ ਭਾਊ ਪੂਰਾ ਧਿਆਨ ਰੱਖਦਾ ਜੀ। ਇੱਕ ਅੱਛਾ ਕੋਈ ਲੈ ਗਿਆ ਪਾਟਾ ਮੇਰਾ ਭਰਾ ਪੂਰਾ ਸਾਫ਼ ਕਰ ਰਿਹਾ ਭਾਈ। ਤੁਹਾਡੇ ਕੋਲ 에ਅਰ ਕੰਪਰੈਸ਼ਰ ਨਹੀਂ ਹੈਗਾ ਭਾਈ? ਇਹ ਨਵਾਂ ਕੰਮ ਸ਼ੁਰੂ ਕਰਿਆ ਨਾ ਭਾਈ। ਭਾਈ ਆਪਣੀ ਮੋਟਰ ਤੇ ਐਕਸਪੈਰੀਮੈਂਟ ਕਰ ਰਿਹਾ ਜੀ, ਕੋਈ ਗਾਹਕ ਨਹੀਂ ਲੈ ਰਿਹਾ ਬਾਹਰ। ਗਾਹਕ ਕਹਿੰਦਾ ਵੀ ਦੂਸਰੇ ਦੇਸ਼ 'ਚ ਆ ਕੇ ਕੰਮ ਸ਼ੁਰੂ ਕਰ ਲਿਆ, ਭਾਸ਼ਾ ਨਹੀਂ ਆਉਂਦੀ, ਇਹਨਾਂ ਕਹੀ ਜਾਂਦੇ ਸਹੀ ਜਾਂਦਾ ਹੈ। ਚਾਬੀਆਂ ਨੂੰ ਮੇਰੇ ਕੋਲ ਚੱਕ ਲਾ ਕੇ ਖੋਲ੍ਹੀ ਨਹੀਂ ਇਹ ਕਹਿ ਜਿਹੜਾ ਮੋਟਰ ਇਹਦਾ ਕੰਮ ਹੈ ਸਾਰਾ ਕੰਮ ਹੋਣਾ। ਕਿੰਨਾ ਟਾਈਮ ਹੋ ਗਿਆ ਜੀ ਮਾਲਕ ਚਲਾ ਕੇ? ਟਾਇਰਾਂ ਦੇ ਤੁੱਕੇ ਤੱਕ ਸੀਟਾਂ ਵੀ ਪਾਟ ਗਿਆ, ਸੀਟਾਂ ਦੇ ਫੇਸਬੁੱਕ ਵਾਲੇ ਕਲਰ ਵੀ ਲੈਂਦੇ। ਪੇਜ ਕਰਕੇ ਤੇ ਫਿਰ ਤੁਹਾਨੂੰ ਲਾ ਦਿੱਤਾ। ਭਾਈ ਜਿੱਦਾਂ ਇੰਡੀਆ ਦੇ ਟਾਇਰ ਬਹੁਤ ਪਤਲੇ ਆਉਂਦੇ ਆ, ਮੋਟਰ ਨੂੰ ਟਾਇਰ ਬਹੁਤ ਮੋਟਾ ਹੋਣਾ ਪਿਆ। ਇਸ 'ਤੇ ਕੀ ਖਰਚੇ ਦਾ ਲੋਡ ਮਿਲਦਾ ਕਿ ਨਹੀਂ? 10-20 ਸਪੀਡ ਤੇ ਚਲਾਓ ਤੇ ਠੀਕ ਹੈ। ਇਲੈਕਟ੍ਰਿਕ ਵਹੀਕਲ ਆ ਭਾਈ? ਮੇਰੀ ਨਿਗਾਹ ਪੈ ਗਈ ਉੱਧਰ ਨੂੰ, ਤੇ ਤੰਦੂਰਾਂ ਦਾ ਵੀ ਕੰਮ ਕਰਦੇ ਭਾਈ ਇੱਥੇ। ਇਹ ਕੀ ਰੇਟ ਚੱਲ ਰਿਹਾ ਜੀ ਤੰਦੂਰ ਦਾ? ਤੰਦੂਰ ਦਾ ਕੀ ਰੇਟ ਚੱਲ ਰਿਹਾ ਜੀ ਉਹਦੇ? ਅੱਛਾ ਜੀ। ਇਹਦੇ ਭਾਈ ਮੈਨੂੰ ਲੱਗਦਾ ਜਿਹੜਾ ਬਣਾਇਆ ਉਹ ਲੈ ਕੇ ਨਹੀਂ ਗਿਆ ਨਾ, ਜੰਗ ਲੱਗ ਗਿਆ ਉਹਦੇ। ਅੱਛਾ ਇਹ ਜੋੜ ਕੰਮ